हेलो फ्रेंड्स, प्लीज़ आप वीडियो देखने से पहले इस चैनल को सब्सक्राइब करें और बेल वाले आइकन पर क्लिक करें ताकि आपको हमारी आने वाली वीडियो का नोटिफिकेशन मिल जाए। ਅੱਜ ਦਾ ਸਾਡਾ ਵੀਡੀਓ ਹੈ ਹਾਊ ਟੂ ਚੈੱਕ ਦਾ ਕੀਬੋਰਡ। ਠੀਕ ਹੈ, ਤੇ ਹੁਣ ਅਸੀਂ ਤੁਹਾਨੂੰ ਕੀਬੋਰਡ ਵਿੱਚ ਦੱਸਾਂਗੇ ਵੀ ਕੀ ਫਾਲਟ ਹੋ ਸਕਦਾ, ਉਹਨੂੰ ਅਸੀਂ ਕਿਸ ਤਰ੍ਹਾਂ ਚੈੱਕ ਕਰ ਸਕਦੇ ਹਾਂ। ਜ਼ਿਆਦਾਤਰ ਕੀਬੋਰਡ ਦੇ ਵਿੱਚ ਕੀਜ਼ ਖਰਾਬ ਹੁੰਦੀਆਂ ਨੇ ਤੇ ਵਾਇਰਸ ਖਰਾਬ ਹੁੰਦੀਆਂ ਨੇ, ਸੋ ਉਸ ਬਾਰੇ ਅਸੀਂ ਅੱਜ ਮਦਰਬੋਰਡ ਖੋਲ ਕੇ ਦਿਖਾਵਾਂਗੇ ਤੁਹਾਨੂੰ। ਕੀਬੋਰਡ ਸੌਰੀ हाँ जी, तुसी की खोलते पे हो जी? कीबोर्ड खोलते पे हो, दे नट खोलते पे हो, ये पेज है, पेज खोलते पे हो। ठीक है जी। मनप्रीत ना सीरियस कद हो गए, की फील कर रहे हो तुसी? ਅਸੀਂ ਦੇਖ ਰਹੇ ਹਾਂ ਨਟ ਖੋਲਦਾ ਪਿਆ ਹੈ। ਹੁਣ ਦੇਖੋ ਜੀ, ਸਾਡਾ ਜਿਹੜਾ ਨਾਲ ਬੈਠਾ ਦੇ ਨਾਲ ਜਿਹੜਾ ਸਾਡੇ ਨਾਲ ਬੈਠਾ ਮੇਰਾ ਯਾਰ ਦੋਸਤ ਯਾਰ ਨਾਲ ਪੜਦਾ ਕਲਾਸ ਫੈਲੋ ਹੈਗਾ, ਉਹਦਾ ਨਾਮ ਅਨੁਪਮ ਸਿੰਘ। ਠੀਕ ਹੈ, ਅਨੁਪਮ ਕੁਮਾਰ। ਚਲੋ ਕੋਈ ਨਾ, ਸਿੰਘ ਲੱਗੇ ਕੁਮਾਰ ਦਾ ਕਿਹੜਾ ਫਰਕ ਪੈਂਦਾ, ਕੋਈ ਗੱਲ ਨਹੀਂ ਹੈਗਾ, ਤੂੰ ਮੁੰਡਾ ਹੀ ਰਹਿਣਾ, ਤੈਨੂੰ ਮੰਮੀ ਆਏ ਨੇ ਕਿ ਨਹੀਂ? ਸਹੀ ਗੱਲ ਆ। ਨਹੀਂ, ਇਹ ਰਹਿੰਦਾ ਉੜੀਸਾ ਵਾਲਾ ਹੀ। ਇਹਨੇ ਸਾਰੇ ਪਹਿਲੀ ਵਾਰ ਗਲਤੀ ਕਰਦੇ, ਸਾਡੇ ਸਾਰੇ ਘੱਟ ਹੁੰਦੇ ਨੇ। ਉਹ ਇੱਧਰ ਦੇਖੋ ਜੀ, ਹੁਣ ਇਹਨੇ ਮਦਰਬੋਰਡ ਸਿੱਖਾ ਕਰ ਲਿਆ, पुट्ठी चक्के हो। पहली गल समझ नहीं लगती है मदरबोर्ड है कि कीबोर्ड है। ਕੀਬੋਰਡ एडे कन्फ्यूज कद हो जाने तुसी सारे लोग। ਪਤਾ ਹੀ ਨਹੀਂ ਟੀਚਰ ਨੇ ਮੰਮੀ ਦਾ ਨਾਮ ਦਿੱਤਾ जब खोल लियो मैंने दस दियो, नट से सारे खुल गए। एक मिनट कभी भी धक्का नहीं करीदा हुंदा। ਬਸ ਜੀ, ਹੁਣ खुल गए सारे प्यार नाल ऊपर। एक मिनट उदी पे रहंदा, प्यार नाल चक्की रहिंदा, ਚੱਕਿਆ ਜਾਣਾ ਜੀ। ऊपर चक्को इनू प्यार दे नाल, ਉਹ ध्यान ਬੋਲਦਾ नाल। ਦੇ ਜੀ, ਪਹਿਲਾਂ ਨਾਟਕ ਨਾਲ ਬੋਲਦੇ, ਹੁਣ ਆਪਾਂ ਬੋਲਾਂਗੇ ਇਹਨੂੰ। जब तुसी इनू ओपन कीता सो कुछ ਇਹਦਾ स्ट्रक्चर इस तरह ਦਾ दिख रहा वा। ਆ ਦੇਖੋ ਜੀ, ਤੇ ਸਰਕਟ ਲੇਅਰ ਹੈਗੀ ਇਹਦੇ ਵਿੱਚ, ਜੋ ਪਲਾਸਟਿਕ ਦੇ ਵਿੱਚ ਹੈਗੀ ਹੈ। ਇਹ ਵਿੱਚ ਸੋ ਸਰਕਟ ਲੇਅਰ ਦੇ ਦੋ ਪੇਚ ਲੱਗੇ ਹੋਏ, ਇਹਨੂੰ ਓਪਨ ਕਰਾਂਗੇ ਆਪਾਂ। ਸੋ ਜਦ ਆਪਾਂ ਇਸ ਨਟ ਨੂੰ ਖੋਲ ਲਿਆ, ਦੈਨ ਇਸ ਨੂੰ ਚੱਕਾਂਗੇ ਆਪਾਂ ਪਲੇਟ ਜਿਹਨੂੰ ਕੱਢ ਕੇ ਬਾਹਰ ਰੱਖਾਂਗੇ। ਸੋ ਜਿਹੜੀ ਤੁਹਾਡੀ ਸਰਕਟ ਲੇਅਰ ਹੈਗੀ ਆ, ਇਹ ਆਰਾਮ ਦੇ ਨਾਲ ਆ ਰੱਖੋ ਬਾਹਰ ਆ ਗਈ ਹੋਈ ਹੈ। ਇਹ ਤਿੰਨ ਠੀਕ ਹੈ ਲੇਅਰ ਜੀ। ਹੁੰਦੀਆਂ ਨੇ। ਹਾਂਜੀ ਹਾਂਜੀ ਕੋਈ ਵੀ ਕੀਬੋਰਡ ਹੋਏਗਾ, ਚਾਹੇ ਲੈਪਟਾਪ ਦਾ ਚਾਹੇ ਕੋਈ ਵੀ ਹੈਗਾ, ਉਹਦੇ ਵਿੱਚ ਤਿੰਨ ਲੇਅਰਸ ਹੋਣਗੀਆਂ। ਹਾਂਜੀ। ਜਿਹੜੀ ਪਹਿਲੀ ਲੇਅਰ ਹੈ ਉਹਦੇ 'ਚ ਸਰਕਟ ਬਣੇ ਹੁੰਦੇ ਆ, ਜਿਹੜੀ ਅਖੀਰਲੀ ਲੇਅਰ ਹੈ ਉਹਦੇ 'ਚ ਸਰਕਟ ਬਣੇ ਹੁੰਦੇ ਆ, ਵਿਚਕਾਰ ਤੇ ਜਿਹੜੀਆਂ ਵਿਚਕਾਰਲੀ ਜਿਹੜੀਆਂ blank ਮੋਹਰੀਆਂ ਹੁੰਦੀਆਂ। ਠੀਕ ਹੈ, ਸੋ ਇਹ ਤੁਹਾਡੀ ਪੀਸੀਬੀ ਹੈ, ਜਿਸ ਦੇ ਥਰੂ ਹੋ ਕੇ ਤੁਹਾਡੀ ਇੰਟਰਨਲ ਜੋ ਵੀ ਇਹ ਕਮਾਂਡ ਜਾਂਦੀ ਇਸ ਵਾਇਰ ਦੇ ਵਿੱਚ ਹੋ ਕੇ ਦਿਨ ਅੱਗੇ ਇਸ PS2 ਕਨੈਕਟਰ ਦੇ ਨਾਲ ਤੁਹਾਡੇ ਸਿਸਟਮ ਵਿੱਚ ਜਾਂਦੀ ਹੈ। ਠੀਕ ਹੈ ਜੀ। ਇਹ ਪਲਾਸਟਿਕ ਦੀਆਂ ਰਬੜਾਂ ਦੀਆਂ ਨੇ, ਜਦ ਕੀਜ਼ ਪ੍ਰੈਸ ਕਰਦੇ ਹੋ ਤੇ ਥੱਲੇ ਦੇਖੋ ਤੁਸੀਂ ਡਾਟਸ ਲੱਗੇ ਹੋਏ ਆ। ਉਹ ਡਾਟਸ ਜਦ ਇਹਨਾਂ ਸਰਕਟ ਦੇ ਉੱਤੇ ਪੈਂਦੇ ਆ ਤੇ ਕਮਾਂਡ ਟਾਈਪ ਹੁੰਦੀ ਹੈ ਤੁਹਾਡੀ, ਤੇ ਇਹਦੇ ਥੱਲੇ ਕੀਜ਼ ਨੇ। ਇਹ ਥੋੜਾ ਡਿਫਰੈਂਟ ਸਟਾਈਲ ਦਾ ਹੈ ਕੀਬੋਰਡ, ਹਰ ਇੱਕ ਕੀਬੋਰਡ ਦੇ ਡਿਜ਼ਾਈਨ ਥੋੜਾ ਚੇਂਜ ਹੁੰਦੇ ਨੇ। ਕੀਜ਼ ਨੂੰ ਜਸਟ ਦੀ ਮਿੱਟੀ ਸਾਫ਼ ਕਰਕੇ ਆਪਾਂ। ਹਾਂਜੀ ਮਨਪ੍ਰੀਤ ਜੀ। ਕਈ ਵਾਰ ਆਪਣੀ ਵਾਇਰ ਖਰਾਬ ਹੋ ਜਾਂਦੀ ਹੈ ਤਾਂ ਆਪਾਂ ਵਾਇਰ ਕਿਸ ਤਰ੍ਹਾਂ ਚੈੱਕ ਕਰਾਂਗੇ?
ਵਾਸਤੇ ਮਲਟੀਮੀਟਰ ਹੁੰਦਾ। ਮਲਟੀਮੀਟਰ ਕਿੱਥੇ ਵੀਰੇ? ਮਲਟੀਮੀਟਰ ਤੁਸੀਂ ਕਿਹੜਾ ਚੈੱਕ ਕਰੋਗੇ? ਮਲਟੀਮੀਟਰ ਨੂੰ ਸਭ ਤੋਂ ਪਹਿਲਾਂ ਅਸੀਂ ਵੀਕ ਚੈੱਕ ਕਰਾਂਗੇ। ਦਿਖਾਓਗੇ ਕਿੱਥੇ, ਮਤਲਬ ਕਿੱਥੇ ਦਾ ਬੀਪ ਹੈਗਾ? ਆ ਲਈ ਆ ਬੀਪ ਦਾ ਸਾਈਨ ਬਣਿਆ ਹੋਇਆ ਸਾਊਂਡ ਦਾ, ਠੀਕ ਹੈ। ਤਾਂ ਜਿਹੜਾ ਆਪਣਾ ਐਰੋ ਹੈਗਾ ਉਹਨੂੰ ਬੀਬਲ ਕਰ ਦੇਣਾ। ਠੀਕ ਹੈ ਜੀ, ਠੀਕ ਠੀਕ ਹੈ ਜੀ। ਹਾਂਜੀ। ਉਹਨੂੰ ਚੈੱਕ ਕਰਨ ਵਾਸਤੇ ਜਿਹੜਾ ਹੈਲਪ ਹੋਊਗੀ ਆ ਦੇਖੋ ਜੀ, ਆ ਕਰੇ ਸਰ ਆ ਲਓ ਜੀ। ਇਹਦੇ ਵਿੱਚ ਦੇਖੋ 6 ਪਿੰਨਾਂ ਹੈਗੀਆਂ ਨੇ, ਠੀਕ ਹੈ। ਇਹਦੇ ਵਿੱਚ 4 ਕਨੈਕਟਡ ਹੈਗੇ ਨੇ, 2 ਨੋਨ ਕਨੈਕਟਡ। ਹੁਣ ਇਹਨੂੰ ਆਪਾਂ ਚੈੱਕ ਕਰਨ ਲਈ तो ਅਸੀਂ ਇੱਕ ਤਾਰ ਇਹਦੇ ਵਿੱਚ ਲਗਾਵਾਂਗੇ, ਇੱਕ ਪੁਆਇੰਟ ਤੇ ਸਿਰਫ ਬਾਅਦ ਚਾਰੇ ਤਾਰਾਂ ਨਾਲ ਲਗਾ। ਇਹ ਤੁਸੀਂ ਕੀ ਚੈੱਕ ਕਰ ਰਹੇ ਹੋ? ਲਗਾ ਅਸੀਂ ਵਾਇਰ ਚੈੱਕ ਕਰ ਰਹੇ ਹਾਂ ਕਿ ਸਹੀ ਹੈ ਜਾਂ ਖਰਾਬ ਹੈ। ਠੀਕ ਹੈ ਜੀ, ਠੀਕ ਹੈ। ਅੱਗੇ ਚੱਲ ਦੇਖੋ ਜਦੋਂ ਇਹਨੇ ਕਿਹੜੀ ਵਾਲੀ ਹੈ ਇਹ, ਦੇਖੋ ਇਹਨੇ ਜਦੋਂ ਪੀਲੀ ਵਾਲੀ ਤਾਰ ਤੇ ਲਗਾਇਆ ਤੇ ਉਦੋਂ ਬੀਪ ਦੀ ਆਵਾਜ਼ ਆਈ। ਇੱਧਰ ਇੱਕ ਪੁਆਇੰਟ ਤੇ ਨਹੀਂ, ਇਹ ਇੱਧਰ ਇੱਕ ਪੁਆਇੰਟ ਤੇ ਲਾਈ ਸੀ। ਜਿਹੜਾ ਮਲਟੀਮੀਟਰ ਹੈਗਾ ਵਾ ਉਹ ਪੁਆਇੰਟ ਟੂ ਪੁਆਇੰਟ ਵਾਇਰ ਚੈੱਕ ਹੁੰਦੀ ਆ। ਠੀਕ ਹੈ ਜੀ, ਠੀਕ ਹੈ। ਠੀਕ ਹੈ। ਹੁਣ ਦੂਸਰੇ ਤੇ ਲਗਾਈ ਹੈ, 11 ਤੋਂ ਲਗਾ। ਪੁਆਇੰਟ ਟੂ ਪੁਆਇੰਟ ਆਪਾਂ ਕਿਉਂ ਚੈੱਕ ਕਰਦੇ ਹਾਂ ਵਾਇਰ ਨੂੰ? ਸਰ ਕਿ ਹੋਈ ਜੇ ਕੱਟੀ ਹੋਊਗੀ ਠੀਕ ਹੈ ਜੀ, ਤਾਂ ਫਿਰ ਆਵਾਜ਼ ਨਹੀਂ ਆਊਗੀ। ਆਵਾਜ਼ ਨਹੀਂ ਆਈ। ਵੈਰੀ ਗੁੱਡ ਜੀ, ਵੈਰੀ ਗੁੱਡ। 11 ਤੋਂ ਲਗਾ। ਠੀਕ ਹੈ। ਹੁਣ ਮੈਂ ਇੱਥੇ ਪੁਆਇੰਟ ਚੇਂਜ ਕੀਤਾ ਸੀਗਾ, ਨਾਲ ਠੀਕ ਹੈ ਵੀ ਜੀ। ਚੇਂਜ ਕੀਤਾ ਸੀ। ਮੈਂ ਚੌਥੇ ਪੁਆਇੰਟ ਤੇ ਆਵਾਜ਼ ਆ ਗਈ ਸੀ। ਚੱਲ ਅੱਗੇ ਜਾ। ਤੇ ਪੰਜਵੇਂ ਪੁਆਇੰਟ 'ਚ ਫਿਰ ਆਵਾਜ਼ ਨਹੀਂ ਆ ਰਹੀ ਤੁਹਾਡੀ? ਸਰ ਇੱਥੇ ਵੀ ਆਵਾਜ਼ ਆ ਰਹੀ ਹੈ। ਆ ਰਹੀ ਹੈ? ਹਾਂਜੀ। ਪੰਜਵਾਂ ਪੁਆਇੰਟ ਹੈ? ਇਹ ਕਿਹੜੇ ਤੇ ਆ ਰਹੀ ਹੈ? ਫਸਟ ਪੁਆਇੰਟ ਤੇ। ਠੀਕ ਹੈ ਜੀ। ਪਹਿਲਾਂ ਆਪਣੇ ਦੂਜਾ ਪੁਆਇੰਟ ਵੀ ਹੋ ਗਿਆ ਸੀ, ਚੌਥਾ ਵੀ ਹੋ ਗਿਆ ਸੀ ਤੇ ਪਹਿਲਾ ਵੀ ਹੋ ਗਿਆ ਸੀ। ਹੁਣ ਅਸੀਂ ਤੀਸਰਾ ਪੁਆਇੰਟ ਕਰਨਾ ਹੈਗਾ। ਠੀਕ ਹੈ ਜੀ। ਮੈਂ 4 ਪੁਆਇੰਟ ਤੇ ਲਾ। ਦੇਖੋ ਹੁਣ ਇਹਦੇ ਚੌਥੇ ਪੁਆਇੰਟ ਤੇ ਆਪਾਂ ਨੂੰ ਆਵਾਜ਼ ਨਹੀਂ ਆ ਰਹੀ। ਠੀਕ ਹੈ ਜੀ। ਇਹਦੇ ਕਰਕੇ ਇਹਦੇ ਵਿੱਚ ਯਾਨੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਹਾਂਜੀ। 6 ਪਿੰਨਾਂ ਹੁੰਦੀਆਂ ਨੇ। ਠੀਕ ਹੈ ਜੀ। ਇਹ 2 ਨੋਨ ਕਨੈਕਟਡ ਹੁੰਦੀਆਂ ਨੇ ਤੇ 4 ਕਨੈਕਟਡ ਹੁੰਦੀਆਂ ਨੇ। ਠੀਕ ਹੈ ਜੀ। ਹੁਣ ਇਹਦੇ ਵਿੱਚੋਂ ਜਿਹੜੀ ਮੈਂ ਹੁਣ ਲਾਈ ਤੇ ਕਿਸੇ ਵੀ ਪੁਆਇੰਟ ਤੇ 4 ਪੁਆਇੰਟ ਹੋ ਰਹੇ ਹੈਗੇ ਨੇ, 6 ਪੁਆਇੰਟ ਹੋ ਰਹੇ ਨੇ। ਉਹਦੇ ਵਿੱਚ ਜਦੋਂ ਠੀਕ ਹੈ ਲਾਈ ਜੀ। ਤੇ 4 ਪੁਆਇੰਟ ਚ ਕਿਸੇ ਤੇ ਆਵਾਜ਼ ਨਹੀਂ ਆਈ, ਇਹਦਾ ਮਤਲਬ ਇਹ ਨੋਨ ਕਨੈਕਟਡ ਹੈ। ਠੀਕ ਹੈ। ਹਾਂਜੀ ਹਾਂਜੀ। ਚਲੋ ਅੱਗੇ ਲਾਈ ਹੁਣ 4 ਦਾ। ਦੇਖੋ ਇੱਥੇ ਆਪਣਾ ਇੱਥੇ ਤੀਜਾ ਪੁਆਇੰਟ ਰਹਿ ਗਿਆ ਸੀ, तो मैं ਇੱਥੇ ਲਗਾਈ ਤੇ ਹੁਣ ਇੱਧਰ 5ਵੇਂ ਪੁਆਇੰਟ ਤੇ ਲਗਾਈ ਤੇ ਬੀਪ ਦੀ ਆਵਾਜ਼ ਆ ਰਹੀ ਹੈ, ਇਸ ਲਈ ਇਹ ਵੀ ਸਹੀ ਹੈ। ਹੁਣ ਆਪਣੇ ਕੋਲ ਲਾਸਟ ਪੁਆਇੰਟ ਰਹਿ ਗਿਆ ਇੱਧਰ 16 ਲਾਈਨ ਸਾਰਿਆਂ ਦੀ। ਇੱਧਰ ਆਪਾਂ ਨੂੰ ਕਿਸੇ ਭਾਜੀ ਤੁਸੀਂ ਗਲਤ ਲਗਾ ਰਹੇ ਹੋ। ਜਿਹੜੀ ਆਪਾਂ ਲਗਾਉਂਦੇ ਹਾਂ 4 ਪਿੰਨਾਂ ਹੁੰਦੀਆਂ, 1 2 3 4। ਦੇਖੋ ਭਾਜੀ ਲਗਾਓ ਤੁਸੀਂ 6ਵੇਂ ਪੁਆਇੰਟ ਦੇ ਉੱਤੇ ਲਗਾ ਲਈ ਜੀ। ਨਹੀਂ ਆ ਰਹੀ। ਹੁਣ ਤੇ ਕਿੰਨੀਆਂ ਤੁਹਾਡੀਆਂ ਪਿੰਨਾਂ ਤੇ ਆਵਾਜ਼ ਨਹੀਂ ਆਈ? ਆਪਣੇ ਸਿਰਫ 2 ਪਿੰਨਾਂ ਤੇ ਆਵਾਜ਼ ਨਹੀਂ ਆਈ ਕਿਉਂਕਿ ਬਾਕੀ 2 ਪਿੰਨਾਂ ਨੋਟ ਕਨੈਕਟਡ ਹੁੰਦੀਆਂ ਨੇ। ਮੀਨਸ ਤੁਹਾਡੀ ਵਾਇਰ ਓਕੇ ਹੈਗੀ ਹੈ? ਓਕੇ ਜੀ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਕਰਾਂਗੇ ਪੈਕ। ਡਸਟ ਦੇ ਵਿੱਚ ਹੈ ਨਹੀਂਗੀ, ਡਸਟ ਨਹੀਂ, ਡਸਟ ਸਾਫ਼ ਕਰਨ ਦੀ ਲੋੜ ਨਹੀਂ ਹੈਗੀ। ਸੋ ਇਹਦੀ ਰਬੜ ਆਪਾਂ ਪ੍ਰੋਪਰ ਲਗਾਵਾਂਗੇ। ਇਹਦੇ ਨੀਚੇ ਬਟਨ ਖੋਲ ਕੇ ਵੀ ਆਪਾਂ ਡਸਟ ਸਾਫ਼ ਕਰਦੇ ਹਾਂ। ਹੁਣ ਆਪਾਂ ਪੈਕ ਕਰਾਂਗੇ, ਫਿਰ ਆਪਾਂ ਇਹਦੀ ਬਟਨ ਵੀ ਖੋਲਾਂਗੇ। ਠੀਕ ਹੈ ਜੀ। ਇਹ ਹੁਣੇ ਜੇ ਅਸੀਂ ਕੀਜ਼ ਚੈੱਕ ਕਰਾਂਗੇ। ਇਸ ਨੂੰ ਪ੍ਰੋਪਰ ਲਗਾਵਾਂਗੇ ਅਸੀਂ ਪਹਿਲਾਂ। ਇਸ ਤਰੀਕੇ ਦੇ ਨਾਲ ਹੁਣ ਆਪਣੀ ਜਿਹੜੀ ਸਰਕਟ ਲੇਅਰ ਹੈਗੀ ਆ ਐਸਟੀ ਉਹਦੇ ਉੱਤੇ ਜਿਵੇਂ ਅਸੀਂ ਪਹਿਲਾਂ ਚੱਕੀ ਸੀ ਉਵੇਂ ਹੀ ਰੱਖਣੀ ਆ, ਅੱਗੇ ਪਿੱਛੇ ਨਹੀਂ ਕਰਨੀ। ਆ ਜਿਹੜੀ ਆਪਾਂ ਪਲੇਟ ਉਹਦੇ ਉੱਤੇ ਚੱਕੀ ਸੀ ਉਹਦੇ ਉੱਤੇ ਰੱਖਣੀ ਆ ਤੇ ਨਟ ਲਗਾ ਦੇਣੇ ਆ।
ਪੁਰਾਣੇ ਦਾ ਪਿੱਛੇ ਦਾ ਦੁਬਾਰਾ ਲਾਉਣ ਲੱਗੇ ਹਾਂ ਵਾਪਸ। ਨਟ ਲਾਉਣ ਤੋਂ ਪਹਿਲਾਂ ਚਾਰੇ ਕੋਨਿਆਂ ਤੇ ਲਾ ਲਓ। ਪਹਿਲਾਂ ਇੱਧਰ ਸਾਈਡ, ਫਿਰ ਇੱਧਰ, ਫਿਰ ਉੱਧਰ ਲੈ ਜਾਓ। ਤੇ ਹੁਣ ਤੁਸੀਂ ਨਟ ਕਸਤਾ, ਮਤਲਬ ਹੁਣ ਤੁਹਾਡਾ ਮਤਲਬ ਵਾਇਰ ਵੀ ਤੁਹਾਡੀ ਓਕੇ ਸੀਗੀ, ਵਾਇਰ ਓਕੇ। ਅੰਦਰੋਂ ਡਸਟ ਵੀ ਨਹੀਂ ਸੀਗੀ, ਇਟ ਮੀਨਸ ਤੁਹਾਡਾ ਅੰਦਰੋਂ ਕੀਬੋਰਡ ਸਹੀ ਸੀਗਾ। ਠੀਕ ਹੈ ਜੀ। ਸੋ ਇਹ ਤੁਹਾਡਾ ਹੁਣ ਰਿਪੇਅਰ ਹੋ ਚੁੱਕਾ ਹੋਇਆ ਕੀਬੋਰਡ।